ਤੁਸੀਂ ਅੱਜ ਤੱਕ ਜ਼ਿੰਦਗੀ ਦੇ ਵਿੱਚ ਲੱਖਾਂ ਹੀ ਆਵਾਜ਼ਾਂ ਸੁਣੀਆਂ ਹੋਣਗੀਆਂ, ਪਰ ਤੁਸੀਂ ਅੱਜ ਤੱਕ ਕਦੇ ਆਪਣੇ ਸੋਲਰ ਸਿਸਟਮ ਜਾਂ ਕਹੀਏ ਸਾਡੇ ਗ੍ਰਹਿਆਂ ਦੀ ਆਵਾਜ਼ ਨਹੀਂ ਸੁਣੀ ਹੋਣੀ। ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਬ੍ਰਹਿਮੰਡ ਦੇ ਵਿੱਚ ਤਾਂ ਵੈਕਿਊਮ ਨਹੀਂ ਹੁੰਦਾ, ਉੱਥੇ ਕੋਈ ਅਜਿਹਾ ਸਾਧਨ ਨਹੀਂ ਹੁੰਦਾ ਜਿਸ ਦੇ ਨਾਲ ਆਵਾਜ਼ ਪੈਦਾ ਹੋ ਸਕੇ। ਅਜਿਹੇ ਦੇ ਵਿੱਚ ਅਸੀਂ ਗ੍ਰਹਿਆਂ ਦੀ ਆਵਾਜ਼ ਨੂੰ ਕਿਵੇਂ ਸੁਣ ਸਕਦੇ ਹਾਂ? ਵਿਗਿਆਨਕਾਂ ਨੇ ਅਲੱਗ ਅਲੱਗ ਗ੍ਰਹਿਆਂ ਤੇ ਸੂਰਜ ਦੀ ਇਲੈਕਟ੍ਰੋਮੈਗਨੈਟਿਕ ਰੇਡੀਏਸ਼ਨ ਨੂੰ ਸਾਊਂਡ ਵੇਵ ਦੇ ਵਿੱਚ ਕਨਵਰਟ ਕੀਤਾ ਹੈ। ਕਨਵਰਟ ਕਰਨ ਤੋਂ ਬਾਅਦ ਇਹ ਆਵਾਜ਼ਾਂ ਨੂੰ ਜਦੋਂ ਸੁਣਿਆ ਗਿਆ ਤਾਂ ਵਿਗਿਆਨਕਾਂ ਦੇ ਹੋਸ਼ ਹੀ ਉੱਡ ਗਏ। ਤੇ ਇਸ ਵੀਡੀਓ ਦੇ ਐਂਡ ਦੇ ਵਿੱਚ ਅਸੀਂ ਤੁਹਾਨੂੰ ਪੂਰੇ ਬ੍ਰਹਿਮੰਡ ਦੀ ਆਵਾਜ਼ ਵੀ ਸੁਣਾਵਾਂਗੇ, ਸੋ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ। ਜੇਕਰ ਆਪਾਂ ਇਸ ਸੋਲਰ ਸਿਸਟਮ ਦੀ ਯਾਤਰਾ ਕਰੀਏ ਤਾਂ ਸਭ ਤੋਂ ਪਹਿਲਾਂ ਅਸੀਂ ਸੂਰਜ ਮੰਡਲ ਦੇ ਸਭ ਤੋਂ ਨੇੜੇ ਵਾਲੇ ਤੇ ਸਭ ਤੋਂ ਛੋਟੇ ਗ੍ਰਹਿ ਬੁੱਧ ਦੇ ਉੱਪਰ ਪਹੁੰਚਾਂਗੇ। ਬੁੱਧ ਇੱਕ ਅਜਿਹਾ ਗ੍ਰਹਿ ਹੈ ਜਿਹੜਾ ਸੂਰਜ ਦੇ ਸਭ ਤੋਂ ਜ਼ਿਆਦਾ ਨੇੜੇ ਹੈ ਤੇ ਸੂਰਜ ਦੀ ਸਭ ਤੋਂ ਜ਼ਿਆਦਾ ਗਰਮੀ ਨੂੰ ਵੀ ਇਹੀ ਝੱਲਦਾ ਹੈ। ਜਿੱਥੇ ਦਿਨ ਦੇ ਵਿੱਚ ਇਸ ਬੁੱਧ ਗ੍ਰਹਿ ਦਾ ਟੈਂਪਰੇਚਰ 430 ਡਿਗਰੀ ਸੈਲਸੀਅਸ ਤੱਕ ਪਹੁੰਚ ਜਾਂਦਾ ਹੈ, ਉੱਥੇ ਹੀ ਰਾਤ ਨੂੰ ਇਸ ਦਾ ਟੈਂਪਰੇਚਰ -73 ਡਿਗਰੀ ਸੈਲਸੀਅਸ ਤੱਕ ਥੱਲੇ ਚਲਿਆ ਜਾਂਦਾ ਹੈ। ਜਦੋਂ ਵਿਗਿਆਨਕਾਂ ਨੇ ਬੁੱਧ ਗ੍ਰਹਿ ਤੋਂ ਆ ਰਹੇ ਸਿਗਨਲ ਨੂੰ ਸੋਨੀਫਾਈ ਕੀਤਾ ਤਾਂ ਉਹਨਾਂ ਨੂੰ ਇਸ ਤਰ੍ਹਾਂ ਦੀ ਬੁੱਧ ਗ੍ਰਹਿ ਦੀ ਆਵਾਜ਼ ਸੁਣਾਈ ਦਿੱਤੀ। ਤੇ ਹੁਣ ਆਪਾਂ ਚੱਲਦੇ ਹਾਂ ਬੁੱਧ ਗ੍ਰਹਿ ਦੇ ਨਾਲ ਦੇ ਗ੍ਰਹਿ ਵੀਨਸ ਦੇ ਉੱਪਰ। ਇਹ ਵੀਨਸ ਗ੍ਰਹਿ ਦੀ ਖਾਸੀਅਤ ਇਹ ਹੈ ਕਿ ਇਸ ਦਾ ਵਜਨ ਤੇ ਇਸ ਦਾ ਸਾਈਜ਼ ਬਿਲਕੁਲ ਧਰਤੀ ਜਿੰਨਾ ਹੈ, ਪਰ ਇਸ ਦਾ ਐਟਮੋਸਫੇਅਰ ਕਾਫੀ ਜ਼ਿਆਦਾ ਡੈਂਸ ਹੈ, ਇਸ ਕਰਕੇ ਬੁੱਧ ਗ੍ਰਹਿ ਤੋਂ ਵੀ ਜ਼ਿਆਦਾ ਗਰਮ ਹੈ। ਉੱਥੇ ਇਸ ਗ੍ਰਹਿ ਦੇ ਉੱਪਰ ਇੰਨਾ ਜ਼ਿਆਦਾ ਪ੍ਰੈਸ਼ਰ ਹੈ ਕਿ ਜੇਕਰ ਕੋਈ ਇਨਸਾਨ ਇਸ ਗ੍ਰਹਿ ਦੇ ਉੱਪਰ ਇੱਕ ਅੱਧੇ ਸੈਕਿੰਡ ਲਈ ਵੀ ਖੜ ਗਿਆ ਤਾਂ ਉਸਦੀ ਚਟਨੀ ਬਣ ਜਾਵੇਗੀ। ਹੁਣ ਤੁਸੀਂ ਧਿਆਨ ਦੇ ਨਾਲ ਸੁਣੋ ਇਸ ਗ੍ਰਹਿ ਦੀ ਆਵਾਜ਼। ਵੀਨਸ ਜਾਣੀ ਕਿ ਸ਼ੁੱਕਰ ਗ੍ਰਹਿ ਦੀ ਆਵਾਜ਼ ਨੂੰ ਸੁਣ ਕੇ ਇਸ ਤਰ੍ਹਾਂ ਲੱਗ ਰਿਹਾ ਹੈ ਜਿਵੇਂ ਇਸ ਗ੍ਰਹਿ ਦੇ ਉੱਪਰ ਘੰਟੀਆਂ ਵੱਜ ਰਹੀਆਂ ਹੋਣ, ਤੇ ਇਸ ਦੇ ਨਾਲ ਹੀ ਆ ਜਾਂਦੀ ਹੈ ਸਾਡੀ ਧਰਤੀ, ਤੇ ਸਾਡੀ ਧਰਤੀ ਦੀ ਆਵਾਜ਼ ਕੁਝ ਇਸ ਤਰ੍ਹਾਂ ਦੀ ਸੁਣਾਈ ਦਿੰਦੀ ਹੈ। ਧਰਤੀ ਦੀ ਆਵਾਜ਼ ਸੁਣ ਕੇ ਇਸ ਤਰ੍ਹਾਂ ਲੱਗ ਰਿਹਾ ਹੈ ਕਿ ਜਿਵੇਂ ਧਰਤੀ ਦੇ ਉੱਪਰ ਕੋਈ ਬਹੁਤ ਜ਼ਿਆਦਾ ਮੌਜ ਮਸਤੀ ਚੱਲ ਰਹੀ ਹੋਵੇ ਤੇ ਧਰਤੀ ਆਪਣੇ ਹੀ ਧੁੰਨ ਦੇ ਵਿੱਚ ਕੋਈ ਫਲੂਟ ਵਜਾ ਰਹੀ ਹੋਵੇ। ਹੁਣ ਆਪਾਂ ਚੱਲਦੇ ਹਾਂ ਜੀ ਮੰਗਲ ਗ੍ਰਹਿ ਦੇ ਉੱਪਰ। ਮੰਗਲ ਗ੍ਰਹਿ ਹੀ ਅਜਿਹਾ ਗ੍ਰਹਿ ਹੈ ਜਿਸ ਦੇ ਉੱਪਰ ਇਨਸਾਨ ਆਪਣਾ ਬਸੇਰਾ ਹੁਣ ਬਣਾ ਰਿਹਾ ਹੈ ਧਰਤੀ ਤੋਂ ਬਾਅਦ। ਇਹ ਹੈ ਜੀ ਮੰਗਲ ਗ੍ਰਹਿ ਦੀ ਆਵਾਜ਼। ਹੁਣ ਅਸੀਂ ਚੱਲਦੇ ਹਾਂ ਜੀ ਯੂਪੀਟਰ ਗ੍ਰਹਿ ਦੇ ਉੱਪਰ। ਯੂਪੀਟਰ ਗ੍ਰਹਿ ਦੇ ਉੱਤੇ ਅਸੀਂ ਰਹਿ ਨਹੀਂ ਸਕਦੇ ਕਿਉਂਕਿ ਇਹ ਸਾਡੇ ਸੋਲਰ ਸਿਸਟਮ ਦਾ ਸਭ ਤੋਂ ਵੱਡਾ ਇੱਕ ਗੈਸ ਦਾ ਗੁਬਾਰਾ ਹੈ। ਇਹ ਗ੍ਰਹਿ ਦਾ ਆਪਣਾ ਕੋਈ ਸੋਲਿਡ ਸਰਫੇਸ ਨਹੀਂ ਹੈ ਤੇ ਇਹ ਗ੍ਰਹਿ ਦੀ ਆਵਾਜ਼ ਕੁਝ ਇਸ ਤਰ੍ਹਾਂ ਦੀ ਸੁਣਾਈ ਦਿੰਦੀ ਹੈ। ਇਹ ਗ੍ਰਹਿ ਦੀ ਆਵਾਜ਼ ਵੀ ਕਾਫੀ ਜ਼ਿਆਦਾ ਡਰਾਵਣੀ ਹੈ। ਹਾਲਾਂਕਿ ਯੂਪੀਟਰ ਅਤੇ ਮੰਗਲ ਗ੍ਰਹਿ ਦੇ ਵਿਚਾਲੇ ਜਿਹੜੀ ਐਸਟ੍ਰੋਇਡ ਬੈਲਟ ਹੈ ਉਹ ਵੀ ਇੱਕ ਬਹੁਤ ਜ਼ਿਆਦਾ ਵੱਡਾ ਖਤਰਾ ਹੈ। ਇੱਥੋਂ ਹੀ ਡਾਇਨਾਸੌਰ ਦੀ ਪ੍ਰਜਾਤੀ ਨੂੰ ਹਮੇਸ਼ਾ ਦੇ ਲਈ ਖਤਮ ਕਰਨ ਵਾਲਾ ਐਸਟ੍ਰੋਇਡ ਧਰਤੀ ਦੇ ਉੱਪਰ ਆਇਆ ਸੀ। ਇੱਥੋਂ ਅਸੀਂ ਬਚਦੇ ਬਚਾਉਂਦੇ ਜੇਕਰ ਆਪਾਂ ਸ਼ਨੀ ਗ੍ਰਹਿ ਦੇ ਉੱਪਰ ਪਹੁੰਚ ਜਾਂਦੇ ਹਾਂ ਤਾਂ ਇਸ ਦੀ ਖੂਬਸੂਰਤੀ ਤਾਂ ਹਰ ਕਿਸੇ ਦਾ ਮਨ ਮੋਹ ਲੈਂਦੀ ਹੈ। ਸ਼ਨੀ ਗ੍ਰਹਿ ਦੀ ਆਵਾਜ਼ ਨੂੰ ਸੁਣ ਕੇ ਤੁਸੀਂ ਥੋੜ੍ਹਾ ਡਰ ਸਕਦੇ ਹੋ, ਸੋ ਇਹ ਹੈ ਸ਼ਨੀ ਗ੍ਰਹਿ ਦੀ ਅਸਲੀ ਆਵਾਜ਼। ਇਹ ਆਵਾਜ਼ ਕਾਫੀ ਜ਼ਿਆਦਾ ਸਾਨੂੰ ਡਰਾਵਣੀ ਲੱਗਦੀ ਹੈ, ਇਸ ਤਰ੍ਹਾਂ ਲੱਗਦਾ ਹੈ ਕਿ ਜਿਵੇਂ ਇਹ ਕੋਈ ਭੂਤੀਆ ਗ੍ਰਹਿ ਹੋਵੇ। ਹੁਣ ਅਸੀਂ ਚੱਲਦੇ ਹਾਂ ਜੀ ਯੂਰੇਨਸ ਗ੍ਰਹਿ ਦੇ ਕੋਲ ਤੇ ਸੁਣਦੇ ਹਾਂ ਇਸ ਦੀ ਆਵਾਜ਼।
ਯੂਰੇਨਸ ਗ੍ਰਹਿ ਦੀ ਆਵਾਜ਼ ਸੁਣ ਕੇ ਲੱਗਦਾ ਹੈ ਕਿ ਜਿਵੇਂ ਅਸੀਂ ਸਮੁੰਦਰ ਦੇ ਕਿਨਾਰੇ ਬੈਠੇ ਹੋਏ ਹਾਂ ਤੇ ਬਹੁਤ ਤੇਜ਼ੀ ਦੇ ਨਾਲ ਹਵਾਵਾਂ ਚੱਲ ਰਹੀਆਂ ਹੋਣ। ਜੇਕਰ ਅਸੀਂ ਇਸ ਦੇ ਭਰਾ ਨੈਪਚੂਨ ਦੇ ਉੱਪਰ ਚੱਲੀਏ ਤਾਂ ਇਸ ਦੀ ਆਵਾਜ਼ ਕੁਝ ਇਸ ਤਰ੍ਹਾਂ ਦੇ ਨਾਲ ਸੁਣਾਈ ਦਿੰਦੀ ਹੈ। ਹੁਣ ਤੁਹਾਨੂੰ ਸੁਣਾਉਂਦੇ ਹਾਂ ਜੀ ਸਾਡੇ ਸੂਰਜ ਦੀ ਆਵਾਜ਼। ਇਸ ਦੀ ਆਵਾਜ਼ ਨੂੰ ਸੁਣ ਕੇ ਲੱਗ ਰਿਹਾ ਹੈ ਕਿ ਜਿਵੇਂ ਕੋਈ ਟੀਵੀ ਖਰਾਬ ਹੋ ਗਿਆ ਹੋਵੇ ਜਾਂ ਕੋਈ ਕੀੜਾ ਸਾਡੇ ਕੰਨ ਦੇ ਆਲੇ ਦੁਆਲੇ ਘੁੰਮ ਰਿਹਾ ਹੋਵੇ। ਹੁਣ ਅਸੀਂ ਤੁਹਾਨੂੰ ਸੁਣਾਵਾਂਗੇ ਜੀ ਸੂਰਜ ਤੋਂ ਆ ਰਹੀਆਂ ਹਵਾਵਾਂ ਦੀ ਸਭ ਤੋਂ ਜ਼ਿਆਦਾ ਡਰਾਵਣੀ ਆਵਾਜ਼। ਸੋ ਇਸ ਆਵਾਜ਼ ਨੂੰ ਤੁਸੀਂ ਹੈੱਡਫੋਨ ਲਾ ਕੇ ਜ਼ਰੂਰ ਸੁਣਿਓ। ਆਵਾਜ਼ ਬਹੁਤ ਜ਼ਿਆਦਾ ਡਰਾਵਣੀ ਹੈ। ਇਸ ਨੂੰ ਰਿਕਾਰਡ ਕੀਤਾ ਹੈ ਸੋਲਰ ਪ੍ਰੋਬ ਨੇ ਜਿਹੜਾ ਕਿ ਇੱਕ ਸੈਟੇਲਾਈਟ ਹੈ ਤੇ ਇਹ ਸੂਰਜ ਦੇ ਬਹੁਤ ਜ਼ਿਆਦਾ ਨੇੜੇ ਇੱਕ ਚੱਕਰ ਕੱਟ ਰਿਹਾ ਹੈ। ਇਹ ਉਹ ਜਗ੍ਹਾ ਦੀਆਂ ਅਸਲੀ ਫੋਟੋ ਨੇ ਜਿੱਥੇ ਸੋਲਰ ਪ੍ਰੋਬ ਇਸ ਸਮੇਂ ਹੈ ਤੇ ਇੱਥੇ ਹੀ ਤੁਸੀਂ ਸੋਲਰ ਹਵਾਵਾਂ ਦੇ ਪ੍ਰੈਸ਼ਰ ਦੀ ਵੇਵ ਨੂੰ ਸੁਣ ਸਕਦੇ ਹੋ ਤੇ ਇਹੀ ਸੋਲਰ ਹਵਾਵਾਂ ਦੇ ਪ੍ਰੈਸ਼ਰ ਦੀ ਵੇਵ ਤੁਸੀਂ ਸੁਣ ਰਹੇ ਸੀ। ਸੋਲਰ ਸਿਸਟਮ ਤੋਂ ਜਦੋਂ ਆਪਾਂ ਕਾਫੀ ਦੂਰ ਚੱਲੇ ਜਾਂਦੇ ਹਾਂ ਤਾਂ ਇੱਥੇ ਸਾਨੂੰ ਇੱਕ ਚੀਜ਼ ਦਿਖਾਈ ਦਿੰਦੀ ਹੈ ਜਿਸ ਨੂੰ ਪਲੂਟੋ ਕਹਿੰਦੇ ਨੇ। ਵਿਗਿਆਨਕਾਂ ਨੇ ਕਦੇ ਵੀ ਇਸ ਨੂੰ ਗ੍ਰਹਿ ਦਾ ਦਰਜਾ ਨਹੀਂ ਦਿੱਤਾ। ਆਓ ਹੁਣ ਤੁਹਾਨੂੰ ਸੁਣਾਉਂਦੇ ਹਾਂ ਇਸ ਦੀ ਆਵਾਜ਼। ਜੇਕਰ ਇਸ ਤੋਂ ਵੀ ਆਪਾਂ ਅੱਗੇ ਚਲੇ ਜਾਂਦੇ ਹਾਂ ਤਾਂ ਸਾਨੂੰ ਇਸ ਬ੍ਰਹਿਮੰਡ ਦੇ ਵਿੱਚ ਮਿਲਦੇ ਨੇ ਬਲੈਕ ਹੋਲ। ਬਲੈਕ ਹੋਲ ਸਾਡੇ ਬ੍ਰਹਿਮੰਡ ਦੀ ਸਭ ਤੋਂ ਜ਼ਿਆਦਾ ਖਤਰਨਾਕ ਚੀਜ਼ ਹੈ। ਇਸ ਦੀ ਪਕੜ ਦੇ ਵਿੱਚੋਂ ਕੋਈ ਵੀ ਨਹੀਂ ਨਿਕਲ ਸਕਦਾ। ਹੁਣ ਤੁਹਾਨੂੰ ਸੁਣਾਉਂਦੇ ਹਾਂ ਇੱਕ ਬਲੈਕ ਹੋਲ ਦੀ ਆਵਾਜ਼। ਇਹ ਆਵਾਜ਼ ਵੀ ਕਾਫੀ ਜ਼ਿਆਦਾ ਡਰਾਵਣੀ ਹੈ ਤੇ ਸੁਣਨ ਨੂੰ ਇਸ ਤਰ੍ਹਾਂ ਲੱਗ ਰਿਹਾ ਹੈ ਜਿਵੇਂ ਇਹ ਕਿਸੇ ਭੂਤੀਆ ਫਿਲਮ ਦੀ ਆਵਾਜ਼ ਹੋਵੇ। ਇਹਨਾਂ ਸਾਰੀਆਂ ਚੀਜ਼ਾਂ ਦੇਖਣ ਤੋਂ ਬਾਅਦ ਹੁਣ ਅਸੀਂ ਸੁਣਦੇ ਹਾਂ ਜੀ ਸਾਡੇ ਪੂਰੇ ਬ੍ਰਹਿਮੰਡ ਦੀ ਅਸਲੀ ਆਵਾਜ਼ ਕਿਹੋ ਜੀ ਹੈ। ਹੁਣ ਅਸੀਂ ਆਪਣੇ ਬ੍ਰਹਿਮੰਡ ਦੀ ਸਭ ਤੋਂ ਜ਼ਿਆਦਾ ਪੁਰਾਣੀ ਆਵਾਜ਼ ਸੁਣਨ ਜਾ ਰਹੇ ਹਾਂ ਜਿਹੜੀ ਕਿ ਲਗਭਗ 13 ਅਰਬ ਸਾਲ ਪੁਰਾਣੀ ਹੈ। ਯਾਨੀ ਕਿ ਇਹ ਆਵਾਜ਼ ਉਹ ਟਾਈਮ ਦੀ ਹੈ ਜਦੋਂ ਇਸ ਬ੍ਰਹਿਮੰਡ ਦੇ ਵਿੱਚ ਕੋਈ ਵੀ ਸਟਾਰ ਤੇ ਕੋਈ ਵੀ ਪਲੈਨਟ ਨਹੀਂ ਸੀ। ਇਹ ਆਵਾਜ਼ ਉਦੋਂ ਦੀ ਹੈ ਜਦੋਂ ਸਾਡੇ ਬ੍ਰਹਿਮੰਡ ਦੇ ਵਿੱਚ ਕੋਈ ਵੀ ਮੋਲੀਕਿਊਲ ਜਾਂ ਕੋਈ ਵੀ ਐਟਮ ਮੌਜੂਦ ਨਹੀਂ ਸੀ, ਜਦਕਿ ਇਹ ਬ੍ਰਹਿਮੰਡ ਉਦੋਂ ਪਲਾਜ਼ਮਾ ਦਾ ਇੱਕ ਬਹੁਤ ਵੱਡਾ ਕੌਸਮਿਕ ਸੂਟ ਸੀ। ਇਹ ਹੈ ਜੀ ਸਾਡੇ ਬ੍ਰਹਿਮੰਡ ਦੀ ਆਵਾਜ਼। ਹੁਣ ਅਸੀਂ ਬ੍ਰਹਿਮੰਡ ਦੀ ਇੱਕ ਹੋਰ ਆਵਾਜ਼ ਨੂੰ ਸੁਣਦੇ ਹਾਂ। ਇਹ ਹੈ ਜੀ ਇੰਟਰਸਟੈਲਰ ਸਪੇਸ ਦੀ ਆਵਾਜ਼। ਤੁਹਾਨੂੰ ਦੱਸ ਦਿੰਦੇ ਹਾਂ ਕਿ ਸੋਲਰ ਸਿਸਟਮ ਤੋਂ ਬਾਹਰ ਜਾਣ ਤੋਂ ਬਾਅਦ ਵੀ ਸਪੇਸ ਖਾਲੀ ਨਹੀਂ ਹੈ, ਬਲਕਿ ਇਸ ਦੇ ਵਿੱਚ ਵੈਕਿਊਮ ਐਨਰਜੀ ਅਤੇ ਇੰਟਰਗਲੈਕਟਿਕ ਪਲਾਜ਼ਮਾ ਹੁੰਦਾ ਹੈ। ਸਾਡੇ ਸੂਰਜ ਤੋਂ ਸੋਲਰ ਸਿਸਟਮ ਤੋਂ ਬਾਹਰ ਜਾਣ ਵਾਲੀ ਗੈਸ, ਡਸਟ ਪਾਰਟੀਕਲ ਤੇ ਕੌਸਮਿਕ ਰੇਸ ਵੱਲੋਂ ਇਸ ਪਲਾਜ਼ਮਾ ਦੇ ਉੱਤੇ ਇੰਟਰੈਕਸ਼ਨ ਹੁੰਦਾ ਹੈ ਤੇ ਇਹੀ ਆਵਾਜ਼ ਨੂੰ ਰਿਕਾਰਡ ਕੀਤਾ ਗਿਆ ਹੈ ਇਨਸਾਨ ਵੱਲੋਂ ਭੇਜੇ ਗਏ ਸਪੇਸ ਕਰਾਫਟ ਵੋਇਜ਼ਰ 1 ਨੇ। ਵੈਸੇ ਸਾਨੂੰ ਅੰਤਰਿਕਸ਼ ਜਾਂ ਕਿ ਇਹ ਬ੍ਰਹਿਮੰਡ ਦੇ ਵਿੱਚ ਕੁਝ ਵੀ ਸੁਣਾਈ ਨਹੀਂ ਦੇਗਾ, ਪਰ ਇਸ ਵੋਇਜ਼ਰ ਨੂੰ ਜਿਹੜਾ ਕੁਝ ਸੁਣਾਈ ਦਿੱਤਾ ਹੈ ਉਹ ਆਵਾਜ਼ ਇਹ ਹੈ। ਇਹ
ਇਹ ਆਵਾਜ਼ ਸਾਨੂੰ ਸੁਣਨ ਦੇ ਵਿੱਚ ਇਸ ਤਰ੍ਹਾਂ ਲੱਗ ਰਿਹਾ ਹੈ ਜਿਵੇਂ ਕਿ ਅੰਤਰਿਕਸ਼ ਜਾਂ ਕਿ ਬ੍ਰਹਿਮੰਡ ਦੇ ਵਿੱਚ ਚਾਰੇ ਪਾਸੇ ਸਨਾਟਾ ਹੈ ਤੇ ਉੱਥੇ ਆਲੇ ਦੁਆਲੇ ਸ਼ਾਂਤੀ ਹੀ ਸ਼ਾਂਤੀ ਹੈ। ਬ੍ਰਹਿਮੰਡ ਦੇ ਵਿੱਚ ਕੋਈ ਮੀਡੀਅਮ ਨਹੀਂ ਹੈ ਜਿਸ ਦੇ ਨਾਲ ਸਾਊਂਡ ਪੈਦਾ ਹੋ ਸਕੇ ਕਿਉਂਕਿ ਇਹ ਪੂਰੇ ਦਾ ਪੂਰਾ ਖਾਲੀ ਹੈ। ਜੇਕਰ ਧਰਤੀ ਤਰ੍ਹਾਂ ਬ੍ਰਹਿਮੰਡ ਦੇ ਵਿੱਚ ਵੀ ਹਵਾ ਹੁੰਦੀ ਤੇ ਉੱਥੇ ਆਵਾਜ਼ ਦੇ ਚੱਲਣ ਦੇ ਲਈ ਕੋਈ ਮੀਡੀਅਮ ਹੁੰਦਾ ਤਾਂ ਸਾਨੂੰ ਤਰ੍ਹਾਂ ਤਰ੍ਹਾਂ ਦੀਆਂ ਆਵਾਜ਼ਾਂ ਬ੍ਰਹਿਮੰਡ ਦੇ ਵਿੱਚੋਂ ਸੁਣਾਈ ਦੇਣੀਆਂ ਸਨ ਤਾਂ ਇਹ ਆਵਾਜ਼ਾਂ ਬਹੁਤ ਜ਼ਿਆਦਾ ਡਰਾਵਣੀਆਂ ਤੇ ਉੱਚੀਆਂ ਹੋਣੀਆਂ ਸਨ ਕਿਉਂਕਿ ਇਹ ਆਵਾਜ਼ਾਂ ਹੋਣੀਆਂ ਸੀ ਸੂਰਜ ਦੇ ਦੁਆਲੇ ਘੁੰਮਣ ਵਾਲੇ ਗ੍ਰਹਿਆਂ ਦੀਆਂ। ਨਿਊਟ੍ਰੋਨ ਦੀਆਂ ਸਟਾਰਸ ਤੇ ਬਲੈਕ ਹੋਲ ਦੇ ਆਪਸ ਵਿੱਚ ਟਕਰਾਉਣ ਦੀਆਂ ਆਵਾਜ਼ਾਂ ਸਾਨੂੰ ਧਰਤੀ ਦੇ ਉੱਪਰ ਉੱਚੀ ਉੱਚੀ ਸੁਣਾਈ ਦਿੰਦੀਆਂ ਰਹਿਣੀਆਂ ਸਨ, ਪਰ ਸ਼ੁਕਰ ਹੈ ਕਿ ਬ੍ਰਹਿਮੰਡ ਦੇ ਵਿੱਚ ਹਵਾ ਨਹੀਂ ਹੈ ਜਿਸ ਕਰਕੇ ਇਹ ਆਵਾਜ਼ਾਂ ਸਾਡੇ ਤੱਕ ਨਹੀਂ ਪਹੁੰਚਦੀਆਂ। ਇਹ ਸਾਂਝੀ ਅਲੱਗ ਅਲੱਗ ਗ੍ਰਹਿਆਂ ਦੀਆਂ ਅਲੱਗ ਅਲੱਗ ਆਵਾਜ਼ਾਂ, ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਸਾਡੇ ਯੂਟਿਊਬ ਦੇ ਚੈਨਲ ਜੋ ਟੀਵੀ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।